لیکن یہ کی مطلب ہے؟ اس یہ شعر پہ پڑھتے ہیں کہ دا مطلب ہے کہ اگر گناہ آسی ہو میں نہ گناہگار ہو کہ میں نہ گناہگار ہو جس طرح سے جانتا ہے پیاسے پانی پی لے اگر بھوکھا تے روٹی کھا لے اگر ننگا تے لباس پا لے یہ پڑھدا تے رہے لیکن لباس نہ پاوے پڑھدا تے رہے لیکن خوراک نہ کھاوے پڑھدا تے رہے پانی پی لے پانی پیوے نہیں پیاس بجھے گی بول پڑھتا رہے پانی پی لے ٹھنڈا مٹھا پیوے نہیں پیاس بجھے گی اگر ننگا ایک کپڑے پا لو بدن ڈھانپ لو زیب و زینت کر لو کپڑے پاوے نہیں زیب و زینت ہوئے گی میرے بھائی نہیں صرف پڑھن دے نال گل نہیں بنے گی آؤ میرے کریم آقا دادا من رحم سنبھال لو اگر بے نماز ہو اللہ کی قسم بھی میرے بھائی جہاں سن تو بعد حدیث پاک اندر آیا جیڑا بندہ جان بوجھ کے نماز واسطے نہیں آتا اللہ دے فرشتے اس تے لعنت بھیج دے لعنت اج کتنے مسلمان آزاد سن کے مسجد نہیں شرمندگی تو اندر آن واسطے نہیں تو بچی نہیں کرنا چاہتا دعوت فکر دینا چاہتا اللہ تعالیٰ دے پنواری بلاوا دینا ہے آؤ میرے گھر نماز پڑھ جاؤ دو جہاں دی کامیابی پا جاؤ لیکن پھر اگر نہیں آتا اگر نہیں آئے گا میرے بھائی لعنت برسے گی اگر مسجد والا آئے گا رحمت برسے گی حدیث پاک اندر آیا جیڑا بندہ اپنے گھر وچ وضو کر کے مسجد وال چلے ایک ایک قدم تے اللہ کریم ایک گناہ معاف کردا ہے ایک نیکی عطا کردا ہے ایک درجہ بلند کر دیندا ہے میرے بھائی نماز سی رحمت اگر اپنائے گا خدا دی قسم تیرے گناہاں نوں ختم کر دے گی میرے کریم آقا مولا صلی اللہ علیہ وسلم نے فرمایا جدو مسلمان وضو کرتا ہے بسم اللہ کر کے وضو کرتا جیڑا جیڑا عضو دھوندا جاتا ہے اودے نال جیڑا گناہ ہویا او گردا جا رہے او گناہ مثلا جیڑی گناہ اسی بہت سارے گناہ زبان نال کرتے ہیں کردے ہیں کہ نہ کرتے ہیں مثلا جھوٹ آدمی کس نال بولتا بولتا پر آج کل جھوٹ عام ہے کہ نہیں ہے کہ نہیں اور ایک میں غلطی توجہ دیوانا کہ جدو کا موبائل آیا جھوٹ زیادہ ہو گیا کیونکہ موبائل ایک بڑا اہم ذریعہ رابطے تھا اور بندے بندے ملنا ملن گیا دروازے سے جا کے کال دیتی جناب میں دروازے سے کھڑا ملنا چاہتا ہوں اندر ملنا نہیں چاہتا جناب تسی سے ملن آیا اور میں نے سرگو سے بیٹھا بیٹھا گھر بنتا یہ جائے کہ نہیں انہی میرا بھائی ڈرائیور نہ رکھا گاڑی لیا نہیں چار بجے آیا نہیں فون کیتا جناب کتنے ہو جی میں کیوڑے دی ڈکی لانگا پیا تو باما ہوئے چٹوا دیا یہ ہسنا یہ نہیں کرتا کیا یہ حقیقت ہے کہ میرے بھائی قدم قدم پہ جھوٹ بول رہے ہیں جھوٹ کے بارے میں رب نے فرمایا لعنت اللہ علی الکاذبین جھوٹے تے اللہ دی لعنت تے اور جیڑا سدھوال والا
ਕੀਤਾ ਕਹਿੰਦੇ ਨੇ ਸਰਕਾਰ ਤਸ਼ਰੀਫ ਫਰਮਾ ਸਨ ਮੇਰੇ ਉਹ ਆਕਾ ਜਿਹੜੇ ਕਿ ਉਮਤ ਦੀ ਇਸਲਾਹ ਵਾਸਤੇ ਆਏ ਨੇ ਆਪ ਨੇ ਉਸ ਔਰਤ ਕੋਲ ਉਸ ਔਰਤ ਨੇ ਫਿਰ ਬੱਚੇ ਨੂੰ ਸ਼ਹਿ ਦਿੱਤੀ ਆਪ ਨੇ ਫਰਮਾਇਆ ਅਗਰ ਇਸ ਬੱਚੇ ਨੂੰ ਕੋਈ ਚੀਜ਼ ਨਾ ਦੇਣੇ ਆ ਤੇਰਾ ਇਹ ਝੂਠ ਲਿਖਿਆ ਜਾਂਦਾ ਔਰ ਝੂਠ ਹਿਲਾ ਕਰ ਵੱਲ ਲੈ ਜਾਂਦਾ ਔਰ ਜਹੰਨਮ ਵੱਲ ਲੈ ਜਾਂਦਾ ਤੇ ਗੋਇਆ ਮੇਰੇ ਕਰੀਮ ਨੇ ਕਹਾਇਆ ਝੂਠ ਬਰਬਾਦੀ ਵੱਲ ਲੈ ਜਾਂਦਾ ਮੇਰੇ ਭਾਈ ਆ ਅੱਜ ਦੇ ਮਿਲਾਦ ਅੰਦਰ ਕੋਈ ਲੰਬੀ ਚੌੜੀ ਗੁਨਾਹਾਂ ਤੋਂ ਤੌਬਾ ਨਹੀਂ ਕਰਦਾ ਤੇ ਇੱਕ ਗੁਨਾਹ ਤੋਂ ਤੇ ਤੂੰ ਤੇ ਮੈਂ ਤੌਬਾ ਕਰ ਲਈਏ ਕਿ ਇਨਸ਼ਾ ਅੱਲਾਹ ਆਇੰਦਾ ਮੇਰੇ ਭਾਈ ਅਗਰ ਇੱਕ ਗੁਨਾਹ ਛੋੜ ਦੇਵੇਗਾ ਖੁਦਾ ਦੀ ਕਸਮ ਬਹੁਤ ਸਾਰੇ ਗੁਨਾਹ ਛੁੱਟ ਜਾਣਗੇ ਮੈਂ ਅਰਜ਼ ਕਰ ਰਿਹਾ ਮੇਰੇ ਕਰੀਮਾ ਖਾਨ ਨੇ ਦੱਸਿਆ ਫਰਮਾਇਆ ਸੱਚ ਬੋਲੋ ਸੱਚ ਨੇ ਜਾਨ ਦਿਲਾਉਂਦਾ ਹੈ ਔਰ ਜੰਨਤ ਨੂੰ ਫਿਰਦੌਸ ਅੰਦਰ ਲੈ ਜਾਂਦਾ ਹੈ ਸੱਚਾਈ ਬੰਦੇ ਦਾ ਬੇੜਾ ਪਾਰ ਕਰ ਦਿੰਦੀ ਹੈ ਲੇਕਿਨ ਮੇਰੇ ਭਾਈ ਅੱਜ ਇੱਕ ਫਰਕ ਤੋਂ ਲੈ ਕੇ ਸਦਰ ਤੱਕ ਸਾਡੀ ਕੌਮ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਗਲਤ ਬਿਆਨੀ ਕਰਨਾ ਗੱਲਬਾਤ ਦੇ ਅੰਦਰ ਕਮੀ ਪੇਸ਼ੀ ਕਰਨਾ ਗੱਲਬਾਤ ਦੇ ਅੰਦਰ ਗੱਲ ਕੋਲੋ ਰਲਾਉਣਾ ਇਹ ਅਮੂਮਨ ਸਾਡੇ ਵਤੀਰੇ ਬਣ ਗਏ ਨੇ ਹੱਤਾ ਕਿ ਜ਼ੁਲਮ ਦੀ ਹੁਣ ਇੰਤਹਾ ਇਹ ਸ਼ਹਾਦਤ ਹੁਸੈਨ ਅੰਦਰ ਵੀ ਢੇਰ ਸਾਰਾ ਝੂਠ ਮਿਲਾ ਲਿਆ ਗਿਆ ਔਰ ਅਸੀਂ ਪੈਸੇ ਦੇ ਕੇ ਸੁਣਦੇ ਹਾਂ ਇਹ ਵੀ ਕੋਈ ਅਕਲ ਰੱਖਿਆ ਕਰੋ ਜ਼ਰੂਰੀ ਨਹੀਂ ਸਿਰਫ ਸੋਹਰੇ ਮਕਸਦ ਹੈ ਕੋਈ ਗੁਰੂ ਵੀ ਮਕਸਦ ਹੋਣਾ ਚਾਹੀਦਾ ਤੁਹਾਨੂੰ ਮੇਰੀ ਗੱਲ ਨੂੰ ਸਮਝ ਆ ਰਹੀ ਹੈ ਮੈਂ ਅਰਜ਼ ਕਰ ਰਿਹਾ ਅਗਰ ਮੇਰੇ ਮੁਸਤਫਾ ਦਾ ਦਾਮਨ ਥੰਮ ਲੈਣੇਗਾ ਗੋਇਆ ਦੱਸਿਆ ਆਸੀਓ ਥੰਮ ਲਓ ਦਾਮਨ ਮੁਸਤਫਾ ਮਸਲਨ ਅਗਰ ਝੂਠ ਦੇ ਆਦੀਓ ਆਓ ਮੁਸਤਫਾ ਦਾ ਦਾਮਨ ਪਕੜ ਲਓ ਸੱਚ ਦੇ ਆਦੀ ਬਣ ਜਾਓ ਸੱਚਿਆਂ ਦਾ ਬੇੜਾ ਪਾਰ ਹੋ ਜਾਏਗਾ ਹੈ ਜਿਹੜਾ ਪਾਰ ਬੋਲੋ ਤੁਹਾਨੂੰ ਯਾਦ ਹੋਵੇਗਾ ਹਜ਼ੂਰੋਂ ਸੇ ਪਾਕ ਦਾ ਬਚਪਨ ਇਲਮ ਲੈਣ ਵਾਸਤੇ ਗਏ ਤੇ ਮਾਂ ਨੇ 40 ਦੀਨਾਰ ਪੱਲੇ ਬੰਦੇ ਅੰਦਰ ਸੀਟ ਦਿੱਤੇ ਫਰਮਾਇਆ ਮੇਰੇ ਬੱਚਿਆ ਸਫ਼ਰ ਤੇ ਜਾਣੇ ਰਾਹ ਕਾਂ ਦੇਣਗੇ ਲੱਖ ਰੁਪਏ ਮਾਂ ਲੋਕਾਂ ਦਾ ਲੁੱਟ ਲੈ ਗਏ ਪੁੱਛਿਆ ਬੱਚਿਆ ਤੇਰੇ ਕੋਲ ਕੋਈ ਸ਼ਹਿ ਫਰਮਾਇਆ 40 ਦੀਨਾਰ ਅੰਦਰ ਸੀਤੇ ਹੋਏ ਨੇ ਹੈਰਾਨ ਹੋਇਆ ਜੀ ਬੱਚਾ ਇਹ ਨੱਪ ਕੇ ਡਾਕੂਆਂ ਦੇ ਸਰਦਾਰ ਕੋਲ ਲੈ ਗਏ ਇਹ ਬੱਚਾ ਅਜੀਬ ਲੋਕ ਵਿਖਾਉਂਦਾ ਏ ਆਪ ਦੱਸਦਾ ਏ ਮੇਰੇ ਕੋਲ ਆਪ ਪੁੱਛਿਆ ਮੈਂ ਤਾਂ ਦੱਸਿਆ ਜੇ ਮੇਰੇ ਕੋਲੋਂ ਪੁੱਛਿਆ ਡਾਕੂਆਂ ਦੇ ਸਰਦਾਰ ਆਖਣ ਲੱਗਾ ਬੱਚਿਆ ਜੇ ਝੂਠ ਬੋਲਿਆ ਤੇਰੀ ਜਾਨ ਵੀ ਖਤਰੇ ਚ ਨਾ ਆਉਂਦੀ ਤੇਰਾ ਮਾਲ ਵੀ ਖਤਰੇ ਵਿੱਚ ਨਾ ਹੁੰਦਾ ਹੁਣ ਤੇਰਾ ਮਾਲ ਵੀ ਖਤਰੇ ਵਿੱਚ ਜਾਨ ਵੀ ਖਤਰੇ ਵਿੱਚ ਫਰਮਾਇਆ ਪਰਵਾਹ ਨਹੀਂ ਮਾਲ ਜਾਨ ਖਤਰੇ ਵਿੱਚ ਹੈ ਜਾਂ ਨਹੀਂ ਮਾਂ ਦਾ ਫਰਮਾਨ ਖਤਰੇ ਅੰਦਰ ਨਾ ਰਹੇ ਡਾਕੂ ਦੇ ਸਰਦਾਰ ਆਖਿਆ ਬੱਚੇ ਮਤਲਬ ਕਹਿਣ ਲੱਗੇ ਮੈਂ ਘਰੋਂ ਨਿਕਲਿਆ ਮੈਨੇ ਮਾਂ ਨੇ 40 ਦੀਨਾਰ ਦਿੱਤੇ ਨਾਲੇ ਆਖਿਆ ਬੱਚੇ ਝੂਠ ਨਹੀਂ ਬੋਲਣਾ ਹੁਣ ਜਾਨ ਜਾਂਦੀ ਤੇ ਜਾਏ ਮਾਲ ਜਾਂਦਾ ਤੇ ਜਾਏ ਪਰ ਮਾਂ ਦਾ ਫਰਮਾਨ ਤੇ ਹੱਥ ਵਿੱਚੋਂ ਨਾ ਜਾਏ ਮੇਰੇ ਭਾਈ ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਪਰ ਨਹੀਂ ਤਾਕਤ ਡਾਕੂਆਂ ਦੇ ਸਰਦਾਰ ਦੀ ਗਰਦਨ ਝੁਕ ਗਈ ਅੱਖਾਂ ਚੋਂ ਆਂਸੂ ਜਾਰੀ ਹੋ ਗਏ ਰੋ ਕੇ ਕਹਿੰਦਾ ਬੱਚਿਆ ਅੱਲਾ ਤੇਰੇ ਤੇ ਰਹਿਮਤ ਕਰੇ ਅੱਲਾ ਤੇਰੀ ਮਾਂ ਤੇ ਰਹਿਮਤ ਕਰੇ ਤੂੰ ਬੱਚਾ ਹੋ ਕੇ ਮਾਂ ਦੀ ਨਾ ਫਰਮਾਨੀ ਨੇ ਕਰਦਾ ਮੈਂ ਇੱਡਾ ਵੱਡਾ ਸਰਦਾਰ ਤੇ ਮਾਲਦਾਰ ਹੋ ਕੇ ਰੱਬੇ ਪਰਵਰਦਿਗਾਰ ਦੀ ਨਾ ਫਰਮਾਨੀ ਕਰ ਰਿਹਾ ਉਹ ਬੱਚਿਆ ਤੇਰੀ ਸੱਚਾਈ ਤੈਨੂੰ ਵੀ ਬਚਾਇਆ ਮੈਨੂੰ ਵੀ ਬਚਾਇਆ ਸੰਗੀ ਆਖਣ ਲੱਗੇ ਤੂੰ ਸਾਡਾ ਬੁਰਾਈ ਅੰਦਰ ਅਗਰ ਲੀਡਰ ਹੈ ਤੇ ਨੇਕੀ ਵਿੱਚ ਵੀ ਲੀਡਰ ਹਾਂ ਜੇ ਤੇਰੀ ਤੌਬਾ ਹੈ ਤੇ ਸਾਡੀ
ਬੱਚਾ ਕਾਲਜ ਪੜ ਗਿਆ, ਐਮ ਬੀ ਏ ਕਰਨ ਲੱਗ ਗਿਆ, ਐਮ ਐਸ ਸੀ ਕਰਨ ਲੱਗ ਗਿਆ, ਐਮ ਸੀ ਐਸ ਕਰਨ ਲੱਗ ਗਿਆ, ਮੁਕਾਬਲੇ ਦੇ ਇਮਤਿਹਾਨ ਦੇਣ ਲੱਗ ਗਿਆ, ਬੱਚਾ ਅਫਸਰ ਲੱਗ ਗਿਆ, ਹੁਣ ਤੇ ਹਾਥੀ ਮਾਂ ਦਾ ਇਤਰਾਮ ਕੀਕਣ ਕਰੇ, ਹੁਣ ਤੇ ਹਾਥੀ ਬਾਪ ਦਾ ਇਤਰਾਮ ਕੀਕਣ ਕਰੇ। ਇਸਲਾਮ ਮੈਂ ਤਕਰੀਰ ਕਰਦਾ ਸੀ, ਮੈਨੂੰ ਕਦਮ ਕਦਮ ਤੇ ਟੋਕਦੇ ਸਨ, ਅੱਜ ਤੂੰ ਇਹ ਗਲਤੀ ਕੀਤੀ, ਅੱਜ ਤੂੰ ਇਹ ਗਲਤੀ ਕੀਤੀ। ਅਸੀਂ ਚੱਲਦਾ ਸੁਣ ਸਕਦੇ ਜਿੰਨਾ ਕਰਮ ਸ਼ਿਆਰ ਚੱਲਣਾ ਸਿਖਾਇਆ, ਜਿੰਨਾ ਮਿਹਰਬਾਨਾ ਬੋਲਣਾ ਸਿਖਾਇਆ, ਜਿੰਨਾ ਮਿਹਰਬਾਨਾ ਮੁਆਸ਼ਰੇ ਵਿੱਚ ਪਾਉਣਾ ਸਿਖਾਇਆ। ਅੱਜ ਗੁਨਾਹ ਦੇ ਹਾਥੀ ਲਾਤਾ, ਅੱਜ ਗੁਨਾਹ ਅੰਸੇ ਲਾਇਕ ਜਹਾਦਾ, ਅੱਜ ਉਹਨੂੰ ਆਦਾ ਮਾਂ ਚੁੱਪ ਕਰ ਬੰਦਿਆਂ ਨੂੰ ਬੋਲਣ ਦੇ, ਪਰ ਨਾ ਮੈਂ ਗੱਲ ਪੁੱਛਣਾ ਚਾਹੁੰਦਾ। ਫਰਮਾਇਆ ਦੱਸ ਬੇਟਾ, ਹਜ਼ੂਰ ਮੈਨੂੰ ਰਾਤੀ ਖਾਬ ਆਇਆ,
کے خواب میں حضرت میں رات کی خواب دیکھیا اللہ نے کرم کیتا میں خواب میں جنت کی سیر کر رہا سبحان کی کر رہے ہیں وہ لڑکا حضرت میں جنت کی سیر کر رہے فرمایا پھر اذکردہ حضرت آپ نو مبارک ہوئے میں جنت جو گھومتا گھومتا گیا تے اگو آپ آ رہے ہیں جنت وچوں سی بھی آ رہے ہیں لیکن حضرت حیرانگی کی گل ہے میں اتنے پہچان لیا میرے استاد نے پر تھوڑے چہرے سے اور داڑھی سے نور کی اس قدر لائٹ جمی کہ میری نظر تھوڑے چہرے سے جمتی ہے حضرت ہے میں خواب دیکھے تعبیر دس فرمایا بچہ تیرا خواب سچا ہے استاد جی کس طرح فرمایا بیٹے کل میں تو سبق پڑھا کے جدو گیا میری بوڑھی ماں بیمار سن بخار سی میں کتاباں رکھیاں بچیا جیڑا تم نے جنت چ ویکھیا میرا ایمان ہے میں ماں دی مٹھیاں دے صدقے رب جنت دے دے سبحان اللہ بچیا جیڑی تم میری داڑھی چک مگاں دی ویکھی دی بجائے میں کئی واری اماں دی پنڈلیاں نو مٹھی بھرن واسطے جدو اگے ہونا پیا میری داڑھی امی دی انتلیاں نال مس ہوئیے میرا ایمان نے میری داڑھی داڑھی دا سارا نور